ਹਦੇ ਨਾਂ ਨਾਲ ਸ਼ੁਰੂ ਜਿਹੜਾ ਹੱਦੋ ਮਿਹਰਬਾਨ ਬਹੁਤ ਰਹਿਮ ਵਾਲਾ ਹੈ। ਹਾਮੀਮ ਕਸਮ ਹੈ ਵਾਜ਼ੇ ਕਿਤਾਬ ਦੀ, ਬੇਸ਼ੱਕ ਅਸੀਂ ਇਹਨੂੰ ਬੜੀ ਬਰਕਤ ਵਾਲੀ ਰਾਤ 'ਚ ਉਤਾਰਿਆ, ਬੇਸ਼ੱਕ ਅਸੀਂ ਡਰ ਸੁਣਾਉਣ ਵਾਲੇ ਹਾਂ। ਇਸ ਰਾਤ ਵਿੱਚ ਹਰ ਪੱਕੇ ਯਾਨੀ ਮੁਹਕਮ ਕੰਮ ਦੀ ਵੰਡ ਕੀਤੀ ਜਾਂਦੀ ਹੈ ਸਾਡੇ ਵੱਲੋਂ ਖਾਸ ਹੁਕਮ ਪਾਰੋਂ, ਬੇਸ਼ੱਕ ਅਸੀਂ ਰਸੂਲ ਕੱਲਣ ਵਾਲੇ ਹਾਂ। ਤੇਰੇ ਰੱਬ ਦੀ ਮਿਹਰਬਾਨੀ ਨਾਲ ਹਕੀਕਤਨ ਉਹੀ ਸਭ ਕੁਝ ਸੁਣਨ ਵਾਲਾ ਵਸੀ ਇਲਮ ਵਾਲਾ ਹੈ। ਉਹ ਰੱਬ ਏ ਆਸਮਾਨਾਂ ਦਾ ਤੇ ਧਰਤੀ ਦਾ ਤੇ ਜੋ ਕੁਝ ਉਹਨਾਂ ਦੋਵਾਂ ਵਿਚਕਾਰ ਏ। ਜੇ ਤੁਸੀਂ ਯਕੀਨ ਕਰਨ ਵਾਲੇ ਹੋ, ਕੋਈ ਸੱਚਾ ਮਾਬੂਤ ਨਹੀਂ ਉਹਦੇ ਸਿਵਾ, ਉਹੀ ਜਿਵਾਉਂਦਾ ਹੈ ਤੇ ਮਾਰਦਾ ਏ। ਤੁਹਾਡਾ ਰੱਬ ਤੇ ਤੁਹਾਡੇ ਅਗਲੇ ਪਿਓ ਦਾਦਿਆਂ ਦਾ ਰੱਬ ਏ, ਸਗੋਂ ਉਹ ਸਭ ਸ਼ੱਕ ਵਿੱਚ ਪੇ ਖੇਡ ਰਹੇ ਨੇ। ਸੋ ਤੁਸੀਂ ਉਸ ਦਿਹਾੜੇ ਨੂੰ ਉਡੀਕੋ ਜਦੋਂ ਆਸਮਾਨ ਜ਼ਹਿਰ ਧੂੰਆਂ ਲੈ ਕੇ ਆਏਗਾ ਜਿਹੜਾ ਲੋਕਾਂ ਨੂੰ ਟੱਕ ਲਵੇਗਾ, ਐਵੇ ਦਰਦਨਾਕ ਅਜ਼ਾਬ। ਕਾਫਰ ਕਹਿਣਗੇ, ਸਾਡੇ ਰੱਬਾ ਸਾਡੇ ਤੋਂ ਇਹ ਅਜ਼ਾਬ ਹਟਾ ਦੇ, ਬੇਸ਼ੱਕ ਅਸੀਂ ਮੰਨਣ ਵਾਲੇ ਹਾਂ। ਉਹਨਾਂ ਲਈ ਨਸੀਹਤ ਕਿਵੇਂ ਹੋਵੇਗੀ? ਤੇ ਬਿਲਾਸ਼ੁਬਾ ਉਹਨਾਂ ਕੋਲ ਇੱਕ ਵਾਅਦੇ ਕਰਨ ਵਾਲਾ ਰਸੂਲ ਆ ਚੁੱਕਿਆ। ਮੁੜ ਕੇ ਉਹਨਾਂ ਉਹਦੇ ਤੋਂ ਮੂੰਹ ਮੋੜ ਲਿਆ ਤੇ ਆਖਿਆ, ਇਹ ਤੇ ਸਿਖਾਇਆ ਹੋਇਆ ਜਨੂਨੀ ਏ। ਜੇ ਅਸੀਂ ਥੋੜੇ ਚਿੜ ਲਈ ਅਜ਼ਾਬ ਹਟਾਉਣ ਵਾਲੇ ਹਾਂ, ਬੇਸ਼ੱਕ ਤੁਹਾਡੇ ਮੁੜ ਕੇ ਉਹੀ ਚਾਲ ਏ। ਜਿਸ ਦਿਹਾੜੇ ਅਸੀਂ ਵੱਡੀ ਪਕੜ 'ਚ ਪਕੜਾਂਗੇ, ਬੇਸ਼ੱਕ ਅਸੀਂ ਬਦਲਾ ਲੈਣ ਵਾਲੇ ਹਾਂ। ਤੇ ਬਿਲਾਸ਼ੁਬਾ ਇਹਨਾਂ ਤੋਂ ਪਹਿਲਾਂ ਅਸਾਂ ਫਿਰਾਉਨ ਦੀ ਕੌਮ ਨੂੰ ਅਜ਼ਮਾਇਆ ਤੇ ਉਹਨਾਂ ਕੋਲ ਇੱਕ ਮੁਆਜ਼ਜ਼ ਰਸੂਲ ਆਇਆ। ਭਈ ਅੱਲਾਹ ਦੇ ਬੰਦਿਆਂ ਨੂੰ ਮੇਰੇ ਹਵਾਲੇ ਕਰ ਦਿਓ, ਬੇਸ਼ੱਕ ਮੈਂ ਤੁਹਾਡੇ ਲਈ ਅਮਾਨਤਦਾਰ ਰਸੂਲ ਹਾਂ। ਤੇ ਐ ਭਈ ਤੁਸੀਂ ਅੱਲਾਹ ਅੱਗੇ ਸਿਰ ਨਾ ਫੇਰੋ, ਬੇਸ਼ੱਕ ਮੈਂ ਤੁਹਾਡੇ ਕੋਲ ਵਾਜ਼ੇ ਦਲੀਲ ਲਿਆਉਣ ਵਾਲਾ ਹਾਂ। ਤੇ ਬੇਸ਼ੱਕ ਮੈਂ ਆਪਣੇ ਰੱਬ ਤੇ ਤੁਹਾਡੇ ਰੱਬ ਦੀ ਪਨਾਹ ਫੜਦਾ ਹਾਂ ਇਸ ਤੋਂ ਭਈ ਤੁਸੀਂ ਮੈਨੂੰ ਸੰਗਸਾਰ ਕਰੋ। ਤੇ ਜੇ ਤੁਸੀਂ ਮੇਰੀ ਗੱਲ ਨਹੀਂ ਮੰਨਦੇ ਫਿਰ ਮੇਰੇ ਕੋਲੋਂ ਵੱਖ ਰਵੋ। ਫਿਰ ਉਹਨੇ ਆਪਣੇ ਰੱਬ ਨੂੰ ਪੁਕਾਰਿਆ, ਭਈ ਵਾਕਈ ਇਹ ਤੇ ਮੁਜਰਮ ਲੋਕ ਨੇ। ਹੁਕਮ ਹੋਇਆ, ਬਸ ਮੇਰੇ ਬੰਦਿਆਂ ਨੂੰ ਰਾਤੋਂ ਰਾਤ ਲੈ ਚੱਲ, ਬੇਸ਼ੱਕ ਤੁਹਾਡਾ ਪਿੱਛਾ ਕੀਤਾ ਜਾਵੇਗਾ। ਤੇ ਸਮੁੰਦਰ ਨੂੰ ਉਹਦੇ ਹਾਲ ਤੇ ਖਲੋਤਾ ਛੱਡ ਦੇ, ਬੇਸ਼ੱਕ ਉਹ ਇੱਕ ਲਸ਼ਕਰ ਏ ਜਿੰਨਾ ਗਰਕ ਹੋਣਾ ਏ। ਉਹ ਕਿੰਨੇ ਹੀ ਬਾਗ ਤੇ ਚਸ਼ਮੇ ਛੱਡ ਗਏ ਤੇ ਖੇਤ ਤੇ ਵਧੀਆ ਮਕਾਨ ਤੇ ਨੇਮਤਾਂ ਜਿਹਦੇ ਵਿੱਚ ਉਹ ਮੌਜਾ ਲੈ ਰਹੇ ਸਨ। ਉਸੇ ਤਰ੍ਹਾਂ ਹੋਇਆ ਤੇ ਅਸੀਂ ਇੱਕ ਦੂਜੀ ਕੌਮ ਨੂੰ ਉਹਨਾਂ ਦਾ ਵਾਰਸ ਬਣਾ ਦਿੱਤਾ। ਫਿਰ ਨਾ ਉਹਨਾਂ ਦੇ ਆਸਮਾਨ ਤੇ ਜ਼ਮੀਨ ਰੋਏ ਤੇ ਨਾ ਉਹਨਾਂ ਨੂੰ ਮੌਲਤ ਮਿਲੀ। ਤੇ ਬਿਲਾਸ਼ੁਬਾ ਯਕੀਨਨ ਅਸੀਂ ਬਣੇ ਇਸਰਾਇਲ ਨੂੰ ਖੁਆਰੀ ਦੇ ਅਜ਼ਾਬ ਤੋਂ ਛੁਟਕਾਰਾ ਦਿੱਤਾ। ਫਿਰ ਉਹਨਾਂ ਕੋਲੋਂ ਬੇਸ਼ੱਕ ਉਹ ਹੱਦ ਟੱਪਣ ਵਾਲਿਆਂ ਵਿੱਚੋਂ ਇੱਕ ਸਰਕਸ਼ ਸੀ। ਤੇ ਬਿਲਾਸ਼ੁਬਾ ਯਕੀਨਨ ਅਸੀਂ ਇਲਮ ਪਾਰੋਂ ਉਹਨਾਂ ਯਾਨੀ ਬਣੇ ਇਸਰਾਇਲ ਨੂੰ ਸਾਰੀ ਮਖਲੂਕ ਤੇ ਚੁਣ ਲਿਆ ਤੇ ਅਸਾਂ ਉਹਨਾਂ ਨੂੰ ਨਿਸ਼ਾਨੀਆਂ ਦਿੱਤੀਆਂ ਸਨ ਜਿਨ੍ਹਾਂ ਵਿੱਚ ਖੁੱਲ੍ਹੀ ਅਜ਼ਮਾਇਸ਼ ਸੀ। ਬੇਸ਼ੱਕ ਇਹ ਮੁਸ਼ਰਕ ਲੋਕ ਤੇ ਯਕੀਨ ਨਾਲ ਕਹਿੰਦੇ ਨੇ, ਸਾਡੀ ਪਹਿਲੀ ਮੌਤ ਦੇ ਸਿਵਾ ਕੁਝ ਨਹੀਂ ਤੇ ਨਾ ਅਸਾਂ ਕਦੀ ਜੀ ਉੱਠਣਾ ਹੈ। ਫਿਰ ਸਾਡੇ ਪਿਓ ਦਾਦੇ ਨੂੰ ਲੈ ਆਓ ਜੇ ਤੁਸੀਂ ਸੱਚੇ ਹੋ। ਭਲਾ ਇਹ ਲੋਕ ਚੰਗੇ ਨੇ ਜਾਂ ਤੁੱਬਾ ਦੀ ਕੌਮ ਤੇ ਉਹ ਜਿਹੜੇ ਇਹਨਾਂ ਤੋਂ ਪਹਿਲਾਂ ਹੋਏ? ਅਸਾਂ ਉਹਨਾਂ ਨੂੰ ਹਲਾਕ ਕਰ ਦਿੱਤਾ, ਬੇਸ਼ੱਕ ਉਹ ਮੁਜਰਮ ਲੋਕ ਸਨ। ਤੇ ਅਸੀਂ ਆਸਮਾਨਾਂ ਤੇ ਜ਼ਮੀਨ ਨੂੰ ਤੇ ਜੋ ਕੁਝ ਉਹਨਾਂ ਦੋਵਾਂ ਵਿਚਕਾਰ ਏ ਖੇਡਦਿਆਂ ਨਹੀਂ ਬਣਾਇਆ, ਨਹੀਂ ਅਸੀਂ ਪੈਦਾ ਕੀਤੇ ਦੋਵੇਂ ਪਰ ਬਰ ਹੱਕ ਯਾਨੀ ਬਾ ਮਕਸਦੀ ਤੇ, ਪਰ ਇਹਨਾਂ ਵਿੱਚੋਂ ਬਹੁਤੇ ਨਹੀਂ ਜਾਣਦੇ। ਬੇਸ਼ੱਕ ਫੈਸਲੇ ਦਾ ਦਿਹਾੜਾ ਉਹਨਾਂ ਸਭਨਾਂ ਦਾ ਮਿੱਥਿਆ ਵੇਲਾ ਏ। ਜਿਸ ਦਿਹਾੜੇ ਕੋਈ ਯਾਰ ਕਿਸੇ ਯਾਰ ਦੇ ਕੁਝ ਕੰਮ ਨਹੀਂ ਆਵੇਗਾ ਤੇ ਨਾ ਉਹਨਾਂ ਦੀ ਮਦਦ ਕੀਤੀ ਜਾਵੇਗੀ ਸਿਵਾਏ ਉਹਦੇ ਜਿਹਦੇ ਅੱਲਾਹ ਰਹਿਮ ਕੀਤਾ, ਬੇਸ਼ੱਕ ਉਹ ਸਭ ਤੇ ਗਾਲਬ ਬਹੁਤ ਰਹਿਮ ਵਾਲਾ ਏ। ਬੇਸ਼ੱਕ ਥੋੜ ਦਾ ਰੁੱਖ ਪਾਪੀ ਦਾ ਖਾਣਾ ਏ, ਪਿਗਰੇ ਤਰਾਂਬੇ ਵਾਂਗਰ ਉਹ ਢਿੱਡਾਂ ਵਿੱਚ ਜੋਸ਼ ਮਾਰੇਗਾ ਜਿਵੇਂ ਉਬਲਦਾ ਪਾਣੀ ਜੋਸ਼ ਮਾਰੇ। ਹੁਕਮ ਹੋਵੇਗਾ ਇਹਨੂੰ ਫੜ ਲਓ, ਫਿਰ ਘਸੀਟਦੇ ਹੋਏ ਭੜਕਦੀ ਅੱਗ ਦੇ ਵਿਚਕਾਰ ਲੈ ਜਾਓ, ਮੁੜ ਕੇ ਸਿੱਟੋ ਉਹਦੇ ਸਿਰ ਤੇ ਸੜਦੇ ਬਲਦੇ ਪਾਣੀ ਦਾ ਵੱਖ ਅਜ਼ਾਬ। ਸਵਾਦ ਚੱਖ, ਬੇਸ਼ੱਕ ਤੂੰ ਜ਼ਬਰਦਸਤ ਇੱਜ਼ਤ ਵਾਲਾ ਏ। ਬੇਸ਼ੱਕ ਇਹੀ ਅਜ਼ਾਬ ਏ ਜਿਹਦੇ ਵਿੱਚ ਤੁਸੀਂ ਸ਼ੱਕ ਕਰਦੇ ਹੁੰਦੇ ਸੀ। ਯਕੀਨਨ ਪਰਹੇਜ਼ਗਾਰ ਸੁੱਖਾਂ ਵਾਲੀ ਥਾਂ ਵਿੱਚ ਹੋਣਗੇ, ਬਾਹਾਂ ਤੇ ਚਸ਼ਮਿਆਂ ਵਿੱਚ ਮਖਮਲ ਤੇ ਕਮਖਾ ਪਾ ਕੇ ਇੱਕ ਦੂਜੇ ਵਾਲੀ ਮੂੰਹ ਕਰਕੇ ਬੈਠੇ ਹੋਣਗੇ। ਉਂਝੇ ਹੋ ਸੀ, ਨਾਲੇ ਅਸੀਂ ਉਹਨਾਂ ਦਾ
मोटी अखा वालियां होरां नाल व्याह कर दांगे। उत्थे ओ बेखौफ हो के हर किस्म दा मेवा मंगवाणगे। उत्थे ओ मौत दा सवाद ना चखणगे पहली मौत दे सिवा, ते ओ अल्लाह उन्हां नूं भड़कदी अग दे अजाब कोलों बचा लवेगा। ऐ फजल तेरे रब वालों, ओ उही बहुत वड्डी कामयाबी है। सो ऐ नबी, असां ते इस कुरान नूं बस तेरी जुबान विच सोखा कर दिता है, शायद ओ नसीहत फड़न। फिर हुण तुसीं उड़ीको, बेशक ओ भी उड़ीकनहार ने।